1997-98 मेरे कंटैक्ट चार बच्चे आ गए जिन्हें माँ बाप नहीं सके दोनों तीन दिन के तीन महीने के पांच महीने हूँ साढ़े को सब ना जो छोटी लड़की है वह 10 महीने की है तो फिर जब मैं चलाया तो बहुत लोग करते थे यार कि सारा बच्चे नहीं घूमी जाता है वो भी लड़के घूमी जाता छोटे छोटे तो लेकिन मेरे दिमाग से नहीं मैं जो मेरा मिशन है कि हर औरत जी हर जो लड़की है पढ़ी हो सैल्फ प्रेगनेंट हो मैं पूरा करना किसी बच्चा होया तो असं उन्होंने सारा कुछ दे के आए घ्यो वगैरह जो भी है मां सस अज मैं आई हाँ खरड़ विखे एक संस्था है ज्योति स्वरूप कन्या आसरा सोसाइटी सो इन्हों के मैनेजिंग डायरेक्टर असं गलबात करांगे और जानांगे किस तरीके नाल एक गर्ल्स ऑफनेज शुरू होया अते होर बहुत सारिया गल्लां बातां इन्हां नाल असीं करांगे दोस्तों साढ़े नाल अज हैगे ने डॉक्टर हरविंदर सिंह डॉक्टर हरविंदर सिंह मैनेजिंग डायरेक्टर ने ज्योति स्वरूप कन्या आसरा सोसाइटी दे और ये बेलोड़ी बच्चियां दी बेसहारा बच्चियां दे सहारा ने एंड इन्हां सारा अज गलबात करांगे सो सर सब तो पहला तुहाडा बहुत बहुत स्वागत है शो ते जी सो सर मैं जदों इत्थे आई मैं देखिया मतलब पूरा बच्चियां नाल मैं मिली एक वक्री ही एक तरीके दे इमोशंस इत्थे आके बंदे नूं आउंदे ने और मैं बड़े मेरे मन च सवाल आ रहे ने जो मैं तुहानूं पुछना चाहनी हूँ सो सब तो पहला सवाल सर मैं थोड़े तो यही पुछना चाहनी हूँ कि इस सोसाइटी दे आसरा सोसाइटी दी कित्थों शुरुआत हुई ਇਹ ਜੀ ਮੇਰੇ ਤੋਂ ਪਰਮਾਤਮਾ ਨੇ 1998 ਵਿੱਚ ਸ਼ੁਰੂ ਕਰਵਾਇਆ ਸੀਗਾ ਜੀ ਪਰ ਉਹ ਕਹਿੰਦੇ ਨੇ ਵੀ ਮੇਰੇ ਕੋਈ ਮਨ ਦਾ ਵਿਚਾਰ ਨਹੀਂ ਸੀ ਵੀ ਮੈਂ ਕੋਈ ਔਰਫਨੇਜ ਚਲਾਉਣਾ ਜਾਂ ਵੀ ਔਰਫਨੇਜ ਚੱਲ ਜਾਏਗਾ ਮੈਂ ਤਾਂ ਇਸ ਤਰ੍ਹਾਂ ਹੀ ਸਿੰਪਲੀ ਬੱਚਿਆਂ ਦੀ ਮਦਦ ਕਰਿਆ ਕਰ ਰਿਹਾ ਸੀ ਜਿੱਦਾਂ ਕਿਸੇ ਨੂੰ ਪੈਨਸਲ ਦੇ ਦਿੱਤੀ ਕਿਸੇ ਨੂੰ ਕੋਈ ਫੀਸ ਦੇ ਦਿੱਤੀ ਕਿਸੇ ਨੂੰ ਡਰੈਸਸ ਦੇ ਦਿੱਤੀ ਜੀ ਅਤੇ ਉਦੋਂ 1997-98 ਦੇ ਵਿੱਚ ਮੇਰੇ ਕੰਟੈਕਟ ਚਾਰ ਬੱਚੇ ਆ ਗਏ ਜਿਹਦੇ ਮਾਂ ਬਾਪ ਨਹੀਂ ਸੀਗੇ ਦਾਦੀ ਸੀਗੀ दादी कह लगी भी बेटा मेरे तो काम नहीं हुंदा मेरे तो मैं कमरे का किराया नहीं दे सकती है जे तुसी मेरी होर थोड़ी मदद कर दो मैं उन्हें एक कमरा लेता 400 रुपये का कमरा से उस वेले 100 रुपया का बीज का बिल से 500 रुपये से मैं चलो माता इतने रह जाए पर मेरे दिमाग ये नहीं जब मैं कमरा लेता है एक तरह नींह पत्थर रख हो गया जी। बस फिर वो उत्थे वो बच्चे रहन लग गए तो मेरी माता ने कह करना चलो बेटा तू घरों ही आटा दिया कर चीनी दाल दिया कर मैं घरों ले जाया करना दे देना हौली हौली ये होया कि जो मैं उत्थे जाना तो लोगों ने पूछना कि हाँ जी दर्शन तुम कि मैं दसना भी इतने बच्चे रहने आप मदद कर रहे कोई किसी ने मैंने कहना डॉक्टर साहब चीनी साते ले लिया करो जिन्हें कहना आटा से देना करेंगे हौली हौली उसे 10-12 बच्चे हो गए अच्छा फिर टू रूम सैट ले लिया फिर सन 2000 से फिर मैं रजिस्टर कराया उस तो बाद 3 रूम सैट लिया उत्थे 35 बच्चे हो गए फिर वो बड़ा मुश्किल से मतलब कि 10 साल उत्थे असीं कट्टे हैगे 3 रूम सैट
ਲੇਕਿਨ ਉਹ ਬੜੇ ਮੌਕੇ ਸੀ ਕਿ ਉਹ ਛੋਟਾ ਜਿਹਾ 3 ਰੂਮ ਸੈਟਲ ਦਾ 30-35 ਬੱਚੇ ਇੱਥੇ ਹੋਣੇ ਮਕਾਨ ਵੀ ਨੀਵਾਂ ਸੀਗਾ ਅਤੇ ਬੜਾ ਔਖਾ ਕੱਟਿਆ ਫਿਰ ਮੈਂ ਜਿੰਨੇ ਮੇਰੇ ਮੈਂਬਰ ਸੀ ਜਾਂ ਮੇਰੇ ਨੋਨ ਸੀਗੇ ਸਾਰੇ ਮੈਂ ਉਹਨੂੰ ਕਿਹਾ ਵੀ ਆਪਾਂ ਨਾ ਇਹਨਾਂ ਵਾਸਤੇ ਕੋਈ ਘਰ ਲੈ ਕੇ ਦੇ ਅਤੇ ਮੇਰੇ ਦਿਮਾਗ 'ਚ ਇਹ ਸੀਗਾ ਕਿ ਇੱਕ ਮਤਲਬ ਕਿਰਾਏ ਦਾ ਮਕਾਨ ਹੈਗਾ ਬਿਲਕੁਲ ਜਦ ਤੱਕ ਮੈਂ ਜਿੰਦਾ ਜਦ ਤੱਕ ਮੈਨੂੰ ਤਾਂ ਹੈਗਾ ਕਿ ਮੈਂ ਕੰਮ ਕਰਨਾ ਬਾਅਦ ਦੇ ਵਿੱਚ ਕਿਰਾਏ ਪਰ ਕਿਸੇ ਨੇ ਸੰਸਥਾ ਨਹੀਂ ਚਲਾਉਣੀ ਹੈ ਤੇ ਨਾਲੇ ਦੂਜੇ ਕੱਲ੍ਹ ਨੂੰ ਮੈਂ ਆਪਣੇ ਕੁੜੀਆਂ ਧੀਆਂ ਵਿਆਹਣੀ ਹੈਗੀਆਂ ਉਹਨਾਂ ਨੇ ਫਿਰ ਮੁੜ ਕੇ ਆਪਣੇ ਪੇਕੇ ਘਰ ਆਉਣਾ ਬੱਚਿਆਂ ਲੈ ਕੇ ਆਉਣਾ ਕਿਰਾਏ ਦੇ ਮਕਾਨ 'ਤੇ ਕਿੱਥੇ ਆਇਆ ਕਰਨਗੇ ਮੈਂ ਫਿਰ ਉਹਨੂੰ ਕਹਿ ਕੇ ਮੈਂ ਕਿਹਾ ਯਾਰ ਆਪਾਂ ਡੋਨੇਸ਼ਨ ਇਕੱਠੀ ਕਰਕੇ ਮਕਾਨ ਇੱਥੇ ਲਈਏ ਫਿਰ ਅਸੀਂ 2009 ਦੇ ਵਿੱਚ ਅਸੀਂ ਥੋੜ੍ਹੇ ਪਹਿਲਾਂ 2 ਪਲਾਟ ਲਏ ਫਿਰ ਹੋਰ ਵੱਧਦੇ ਅਤੇ ਹੁਣ ਸਾਡੇ ਕੋਲ ਕਾਫੀ ਜਗ੍ਹਾ ਹੈਗੀ ਬੱਚੇ ਵੀ ਬਹੁਤ 141 ਬੱਚੇ ਆ ਜੀ 141 ਸੋ ਸਰ ਮੈਂ ਦੇਖ ਰਹੀ ਸੀਗੀ ਕਿ ਬੱਚੇ ਸਾਰੇ ਅਲੱਗ ਅਲੱਗ ਏਜ ਗਰੁੱਪ ਦੇ ਨੇ ਕਾਫੀ ਬੱਚਿਆਂ ਨੇ ਸੋ ਅਕਸਰ ਇਹ ਜੋ ਬੱਚੇ ਨੇ ਤੁਹਾਡੇ ਕੋਲ ਕਿਵੇਂ ਕੰਟੈਕਟ ਦੇ ਵਿੱਚ ਆਉਂਦੇ ਨੇ ਤੁਹਾਡੇ ਨਾਲ ਸਾਡੇ ਕੋਲ 3 ਤਰ੍ਹਾਂ ਦੇ ਬੱਚੇ ਰਹਿੰਦੇ ਇੱਥੇ ਜ਼ਿਆਦਾਤਰ ਬੱਚੇ ਔਰਫਨ ਬੱਚੇ ਆ ਜਿਹਨਾਂ ਦੇ ਮਾਂ ਬਾਪ ਦੀ ਡੈਥ ਹੋ ਗਈ ਹੈ ਰਿਸ਼ਤੇਦਾਰ ਹੈਗੇ ਆ ਬਿਲਕੁਲ ਲੇਕਿਨ ਮਾਮੇ ਮਾਸੀਆਂ ਕਹਿੰਦੇ ਨਹੀਂ ਜੀ ਅਸੀਂ ਨਹੀਂ ਅੱਛਾ ਉਹ ਫਿਰ ਅਸੀਂ ਪੰਚਾਇਤ ਦੇ ਸਕੂਲ ਲੈ ਰਹੇ ਬੱਚੇ ਠੀਕ ਹੈ ਸਰ ਅਤੇ ਸੈਕਿੰਡ ਸਾਡੇ ਕੋਲ ਅਬੰਡਨ ਬੱਚੇ ਹੈ ਕੋਈ ਸੜੇ ਤੋਂ ਮਿਲ ਜਾਂਦਾ ਕੋਈ ਹੋਸਪਿਟਲ ਮਿਲ ਗਿਆ ਕੋਈ ਵੈਸੇ ਛੋਟੇ ਛੋਟੇ ਮਤਲਬ ਸਾਡੇ ਕੋਲ ਛੋਟਾ ਬੱਚਾ ਵੀ ਪਿਛਲੀ ਵਾਰ 3-4 ਸਾਲ ਪਹਿਲਾਂ ਆਇਆ ਸੀ 2 ਦਿਨ ਦਾ ਸੀ ਜਿਹੜਾ ਆਇਆ ਸੀ 2 ਦਿਨ ਹਾਂ 2-3 ਦਿਨ ਦੇ 3 ਮਹੀਨੇ ਦੇ 5 ਮਹੀਨੇ ਹੁਣ ਸਾਡੇ ਕੋਲ ਸਭ ਨਾਲੋਂ ਜਿਹੜੀ ਛੋਟੀ ਲੜਕੀ ਆ ਉਹ 10 ਮਹੀਨੇ ਦੀ ਹੈਗੀ ਅਤੇ ਇਸ ਤਰ੍ਹਾਂ ਜਿਹਾ ਬੱਚੇ ਸਾਡੇ ਕੋਲ ਹੈ ਸਿੰਗਲ ਪੇਰੈਂਟਸ ਹੈ ਫਾਦਰ ਦੀ ਡੈਥ ਹੋ ਗਈ ਹੈ ਮਦਰ ਨੇ ਸੈਕਿੰਡ ਮੈਰਿਜ ਕਰਾ ਲਈ ਹੈ ਉਸ ਤਰ੍ਹਾਂ ਦੇ ਬੱਚੇ ਸਾਡੇ ਕੋਲ ਸੋ ਸਰ ਜਦੋਂ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ ਬੱਚਿਆਂ ਦੀ ਸਾਂਭ ਸੰਭਾਲ ਦੀ ਆਪਾਂ ਗੱਲ ਕਰਦੇ ਹਾਂ ਸੋ ਉਹਨਾਂ ਨੂੰ ਕੇਅਰ ਟੇਕ ਉਹਨਾਂ ਦੀ ਪੂਰੀ ਆਪਾਂ ਨੂੰ ਕੇਅਰ ਦੀ ਵੀ ਜ਼ਰੂਰਤ ਪੈਂਦੀ ਹੈ ਸੋ ਉਹਦੇ ਨਾਲ ਰਿਗਾਰਡਿੰਗ ਕੀ ਅਰੇਂਜਮੈਂਟਸ ਨੇ ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਨਾਲ ਹੋਰ ਜੁੜੇ ਹੋਏ ਨੇ ਜੋ ਦੇਖਦੇ ਨੇ ਸਾਡੇ ਅਸੀਂ ਇੱਥੇ ਸਾਡੇ ਕੋਲ 15 ਜਿਹੜੇ ਹੈਗੇ ਕੇਅਰ ਟੇਕਰ ਹੈਗੇ 5 ਤਾਂ ਪਰਮਾਨੈਂਟਲੀ ਇੱਥੇ ਰਹਿੰਦੇ 10 ਵਜੇ ਸ਼ਾਮ ਨੂੰ ਇੱਥੇ ਚਲੇ ਜਾਂਦੇ ਜੀ ਬਾਕੀ ਜੋ ਇੱਥੇ ਅਸੀਂ ਇਹਨਾਂ ਦਾ ਇੰਤਜ਼ਾਮ ਕਰਦੇ ਸਾਰਾ ਪਬਲਿਕ ਫੰਡਿੰਗ ਦੇ ਨਾਲ ਸਾਨੂੰ ਸਾਰਾ ਅਰੇਂਜ ਕਰਦੇ ਹਾਂ ਜੀ ਸੋ ਸਰ ਆਪਾਂ ਜਦੋਂ ਅਕਸਰ ਦੇਖਦੇ ਹਾਂ ਕਿ ਕੋਈ ਇੱਦਾਂ ਦੀ ਸ਼ੁਰੂਆਤ ਕਰਦੇ ਹਾਂ ਸੋ ਸਟਾਰਟਿੰਗ ਦੇ ਵਿੱਚ ਬੜੀਆਂ ਮੁਸ਼ਕਿਲਾਂ ਆਉਂਦੀਆਂ ਨੇ ਜਾਂ ਅਕਸਰ ਆਪਾਂ ਨੂੰ ਲੋਕ ਵੀ ਕਈ ਕੁਛ ਕਹਿੰਦੇ ਨੇ ਸੋ ਤੁਹਾਨੂੰ ਇੱਦਾਂ ਦੀਆਂ ਕੋਈ ਮੁਸ਼ਕਿਲ ਜਾਂ ਫਿਰ ਲੋਕਾਂ ਨੇ ਕਿਹਾ ਹੋਏਗਾ ਕੀ ਕਰਨਾ ਤੁਸੀਂ ਇਸ ਤਰੀਕੇ ਨਾਲ ਆਪਦੀ ਫੈਮਿਲੀ 'ਤੇ ਧਿਆਨ ਦਿਓ ਤੁਸੀਂ ਹੈ ਨਾ ਵੀ ਹੋਰਾਂ ਦੇ ਬੱਚਿਆਂ ਨੂੰ ਜਾਂ ਇਸ ਤਰੀਕੇ ਨਾਲ ਔਰਫਨੇਜ ਦਾ ਕਿਉਂ ਤੁਸੀਂ ਮਾਇੰਡ ਬਣਾ ਰਹੇ ਹੋ ਆਪਣਾ ਸੋ ਇੱਦਾਂ ਦਾ ਕੋਈ ਐਕਸਪੀਰੀਅੰਸ ਤੁਹਾਡਾ ਰਿਹਾ ਹੈਗਾ ਇਸ ਤਰ੍ਹਾਂ ਸੀਗਾ ਮੇਰੇ ਔਰਫਨੇਜ ਖੋਲ੍ਹਣ ਤੋਂ ਪਹਿਲਾਂ ਮੇਰੇ ਦਿਮਾਗ 'ਚ ਇਹ ਹੁੰਦਾ ਸੀਗਾ ਕਿ ਮੇਰੀ ਆਪਣੀ ਸੋਚ ਸੀ ਵੀ ਇੱਕ ਜਿਹੜੀ ਔਰਤ ਹੈ ਜਾਂ ਕੋਈ ਲੜਕੀ ਹੈ ਜੀ ਸਰ ਉਹ ਪੜ੍ਹੀ ਲਿਖੀ ਹੋਣੀ ਚਾਹੀਦੀ ਸੈਲਫ ਡਿਪੈਂਡੈਂਟ ਹੋਣੀ ਚਾਹੀਦੀ ਬਿਲਕੁਲ ਜ਼ਿੰਦਗੀ 'ਚ ਕੋਈ ਨੂੰ ਇਸ ਹੈਪਨਿੰਗ ਹੋ ਜਾਏ ਜੀ ਤਾਂ ਉਹ ਆਪਣੇ ਬੱਚਿਆਂ ਨੂੰ ਪਾਲ ਸਕੇ ਆਪਣੇ ਬੱਚਿਆਂ ਨੂੰ ਲੈ ਕੇ ਬੈਠ ਸਕੇ ਜੀ ਅਤੇ ਫਿਰ ਜਦੋਂ ਮੈਂ ਚਲਾਇਆ ਤਾਂ ਬਹੁਤ ਲੋਕ ਕਰਦੇ ਸੀ ਯਾਰ ਕੀ ਸਾਰਾ ਦਿਨ ਬੱਚਿਆਂ ਨੂੰ ਲੈ ਘੁੰਮੀ ਜਾਂਦਾ ਹੈ ਬਿਲਕੁਲ ਉਹ ਵੀ ਲੜਕੇ ਨੂੰ ਲੈ ਕੇ ਘੁੰਮੀ ਜਾਂਦਾ ਛੋਟੇ ਛੋਟੇ ਨੂੰ ਅਤੇ ਲੇਕਿਨ ਮੇਰੇ ਦਿਮਾਗ 'ਚ ਸੀ ਵੀ ਨਹੀਂ ਮੈਂ ਜੋ ਮੇਰਾ ਮਿਸ਼ਨ ਹੈਗਾ ਕਿ ਹਰ ਔਰਤ ਜਿਹੜੀ ਹੈ ਹਰ ਜੋ ਲੜਕੀ ਹੈ ਉਹ ਪੜ੍ਹੀ ਹੋਵੇ ਸੈਲਫ ਡਿਪੈਂਡੈਂਟ ਹੋਵੇ ਮੈਂ ਉਹ ਪੂਰਾ ਕਰਨਾ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਸਭ ਕੁਛ ਠੀਕ ਜੀ ਨਹੀਂ ਸਰ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਮੈਨੂੰ ਲੱਗਦਾ ਕਿ ਇਹ ਪਰਮਾਤਮਾ ਦੀ ਮਿਹਰ ਹੈ ਐਂਡ ਇੰਨਾ ਵਧੀਆ ਤੁਸੀਂ ਕੰਮ ਕਰ ਰਹੇ ਹੋ ਔਰ ਮੈਂ ਬੱਚਿਆਂ ਨੂੰ ਖੁਦ ਪਰਸਨਲੀ ਮਿਲੀ ਹਾਂ ਸੋ ਉਹਨਾਂ ਨੂੰ ਮਿਲ ਕੇ ਬੜਾ ਅੱਛਾ ਮੈਨੂੰ ਇਹ ਮਹਿਸੂਸ ਹੋਇਆ ਕਿਉਂਕਿ ਬੱਚੇ ਬੜੇ ਉਹ ਕੱਲ੍ਹ ਪਿਆਰ ਅਤੇ ਅਫੈਕਸ਼ਨ ਉਹਨਾਂ ਨੇ ਦਿਖਾਇਆ ਹੈਗਾ ਬੜੇ ਉਹ ਐਕਸਾਈਟਿਡ ਸੀਗੇ ਕਿ ਸਾਨੂੰ ਕੋਈ ਮਿਲਣ ਲਈ ਆਏ ਸੀ ਸੋ ਸਰ ਜਿੱਥੇ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈਗੀ ਬੱਚਿਆਂ ਦੀ ਐਜੂਕੇਸ਼ਨ ਹੈ ਨਾ ਤੁਸੀਂ ਬੜੇ ਇਸ ਚੀਜ਼ ਨੂੰ ਲੈ ਕੇ ਪਰਟੀਕੁਲਰ ਹੋ ਕਿ ਉਹਨਾਂ ਨੂੰ ਪੜ੍ਹਾਇਆ ਜਾਣਾ ਚਾਹੀਦਾ ਸੋ ਜੋ ਬੱਚੇ ਆਪਣੇ ਕੋਲ ਇੱਥੇ ਆ ਜਾਂਦੀਆਂ ਨੇ ਆਸ਼ਰਮ ਦੇ ਵਿੱਚ ਉਹਨਾਂ ਦੀ ਐਜੂਕੇਸ਼ਨ ਫਿਰ ਕਿਸ ਤਰੀਕੇ ਨਾਲ ਹੁੰਦੀ ਹੈ ਸਾਡੇ ਸਾਰੇ ਹੀ ਬੱਚੇ ਜਿਹੜੇ ਨਾ ਸਕੂਲ ਗੋਇੰਗ ਜਾਂ ਕਾਲਜ ਗੋਇੰਗ ਓਕੇ ਜਿਹੜਾ ਬੱਚਾ ਸਾਡੇ ਕੋਲ ਛੋਟਾ ਜਾਂਦਾ ਜਿੱਦਾਂ ਕੋਈ ਸਾਲ ਦਾ ਆ ਗਿਆ 2 ਸਾਲ ਦਾ ਉਹਨੂੰ ਅਸੀਂ CBSE ਪੈਟਰਨ 'ਚ ਇੰਗਲਿਸ਼ ਮੀਡੀਅਮ 'ਚ ਪਾਉਂਦੇ ਹਾਂ ਓਕੇ ਜਿਹੜਾ ਬੱਚਾ ਵੱਡਾ ਆ ਜਾਂਦਾ ਉਹ ਜਿਸ ਪੈਟਰਨ 'ਚ ਪੜ੍ਹਦਾ ਹੁੰਦਾ ਜੀ ਉਸ ਪੈਟਰਨ 'ਚ ਪਾ ਦਿੰਦੇ ਹਾਂ ਠੀਕ ਹੈ ਮੀਨਸ ਅਗਰ ਕੋਈ ਪਿੱਛੋਂ CBSE ਤੋਂ ਪੜ੍ਹਦਾ ਆ ਰਿਹਾ ਹੈਗਾ ਤਾਂ ਆਪਾਂ CBSE ਦੇ ਵਿੱਚ ਠੀਕ ਹੈ ਜੀ ਓਕੇ ਤੇ ਹੁਣ ਜਿਹੜੇ ਇਸ ਟਾਈਮ ਮੇਰੀ ਬੱਚੀਆਂ ਜਿਹੜੀਆਂ 2 ਲਾ ਕਰਕੇ ਹਟੀਆਂ ਜੇ ਸਤੰਬਰ 'ਚ ਕੀਤਾ PCS ਦੀ ਤਿਆਰੀ ਕਰਨੀਆਂ ਹੁਣ ਓਕੇ ਤੇ 1 ਲਾ ਹੁਣ ਕਰਨ ਲੱਗੀ ਹੈ ਠੀਕ ਹੈ ਇੱਕ ਹੋਟਲ ਮੈਨੇਜਮੈਂਟ ਦਾ ਕਰਨ ਲੱਗੀ ਹੈ 5 ਨਰਸਿੰਗ ਕਰ ਰਹੀ ਹੈ ਤੇ BCA BEd ਅਲੱਗ ਅਲੱਗ ਸਟ੍ਰੀਮ 'ਚ ਹੈਗੀ ਠੀਕ ਹੈ ਔਰ ਕੋਈ ਬੱਚੀਆਂ ਹੈਗੀਆਂ ਨੇ ਜਿਨ੍ਹਾਂ ਨੇ ਫਰਦਰ ਜੌਬਸ ਵਗੈਰਾ ਵੀ ਆਪਟ ਕੀਤੀਆਂ ਨੇ ਜਾਂ ਸਾਡੇ 15 ਲੜਕੀਆਂ ਹੁਣ ਤੱਕ ਜੌਬ ਕਰ ਰਹੀਆਂ ਨੇ ਜੌਬ ਕਰ ਰਹੀਆਂ ਨੇ ਅਲੱਗ ਅਲੱਗ ਜਗ੍ਹਾ ਅੰਮ੍ਰਿਤਸਰ ਜਲੰਧਰ ਮੋਹਾਲੀ ਹੈਗੇ ਜਿਹੜੀਆਂ ਦੂਰ ਹੈਗੀਆਂ ਉਹ PG 'ਚ ਰਹਿੰਦੀਆਂ ਔਰ ਸਾਡੇ ਕੋਲ 1-2 ਮਹੀਨੇ ਬਾਅਦ ਆਉਂਦੀਆਂ ਠੀਕ ਹੈ ਠੀਕ ਹੈ ਐਂਡ ਸਰ ਜਿਵੇਂ ਮੈਂ ਕੁਛ ਦੇਖ ਵੀ ਰਹੀ ਸੀ ਮੈਂ ਕੁਛ ਨਿਊਜ਼ ਕਲਿਪਿੰਗਸ ਵੀ ਦੇਖੀਆਂ ਸੀਗੀਆਂ ਕੁਛ ਬੱਚਿਆਂ ਦੇ ਤੁਸੀਂ ਵਿਆਹ ਦਾ ਵੀ ਇਨੀਸ਼ੀਏਟਿਵ ਹੈਗਾ ਤੁਹਾਡਾ ਹੈ ਨਾ ਕਿ ਤੁਸੀਂ ਕੁਛ ਬੱਚਿਆਂ ਨੂੰ ਵਿਆਹ ਲਈ ਵੀ ਤੁਸੀਂ ਵਿਆਹ ਕਰਦੇ ਹੋ ਉਹਨਾਂ ਦਾ ਫਰਦਰ
ਸੋ ਉਹ ਸਭ ਫਿਰ ਕਿਵੇਂ ਚੀਜ਼ਾਂ ਮੈਨੇਜ ਹੁੰਦੀਆਂ ਨੇ? ਉਹ ਅਸੀਂ ਮੈਂ ਹੁਣ ਤੱਕ ਅਸੀਂ 8 ਬੱਚੇ ਦੇ ਵਿਆਹ ਕਰ ਚੁੱਕੇ ਹਾਂ। ਓਕੇ। ਤੇ ਉਹ ਚ ਸਾਰਾ ਪਬਲਿਕ ਫੰਡਿੰਗ ਨਾਲ ਹੈ। ਅਸੀਂ ਪਾ ਦਿੰਦੇ ਹਾਂ, ਫੇਸਬੁੱਕ ਤੇ ਪਾ ਦਿੰਦੇ ਹਾਂ। ਅੱਛਾ, ਸੋਸ਼ਲ ਮੀਡੀਆ ਪੇਜਸ ਤੇ ਤੁਸੀਂ ਪਾ ਦਿੰਦੇ ਹੋ। ਬੱਚੇ ਦਾ ਵਿਆਹ ਕਰਨਾ ਤੇ ਜਿਹਨੇ ਕੁਝ ਬੱਚਿਆਂ ਨੂੰ ਕੁਝ ਦੇਣਾ, ਗਿਫਟ ਦੇਣਾ ਉੱਤੇ ਜਾਂਦਾ ਜੀ। ਤੇ ਅਸੀਂ ਵਿਆਹ ਵੀ ਅਸੀਂ ਪੂਰਾ ਵਿਆਹ ਕਰਦੇ ਜਿੱਦਾਂ ਕਿ ਆਮ ਬੱਚਿਆਂ ਦਾ ਵਿਆਹ ਹੁੰਦਾ ਸੀ ਉਸ ਤਰ੍ਹਾਂ ਕਰਦੇ। ਪਰ ਵਿਆਹ ਤੋਂ ਬਾਅਦ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਹੁਣ ਤੇਰਾ ਵਿਆਹ ਹੋ ਗਿਆ ਤੇਰੀ ਛੁੱਟੀ, ਹਾਂ ਕੱਟ ਆਫ ਨਹੀਂ ਹੋਣੀ। ਬੱਚੇ ਆਉਂਦੇ ਨੇ, ਆਉਂਦੇ ਅਸੀਂ ਵੀ ਜਾਂਦੇ ਜੀ। ਅਸੀਂ ਉਹਨਾਂ ਦੇ ਘਰਾਂ ਦੇ ਵੀ ਜਦੋਂ ਕੋਈ ਸੋ ਕੇ ਕਿਤੇ ਬੱਚਾ ਹੋਇਆ ਤੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੇ ਕੇ ਆਉਂਦੇ, ਸਾਰਾ ਕੁਝ ਦਿੰਦੇ ਸਰ, ਘਿਓ ਵਗੈਰਾ ਜੋ ਵੀ ਹੈ, ਮਨ ਨਾਲ ਸੱਸ ਨੂੰ ਕੱਪੜੇ ਪਾਉਣੇ ਦੇ ਕੰਮ ਸਾਰਾ ਦੇ। ਬਿਲਕੁਲ, ਸਾਰੇ ਮਤਲਬ ਉਹ ਜਿਸ ਤਰੀਕੇ ਨਾਲ ਦਿਨ ਤਿਉਹਾਰ ਆਪਣੇ ਹੁੰਦੇ ਨੇ ਸਾਰੇ ਮਨਾਏ ਜਾਂਦੇ ਨੇ। ਬਿਲਕੁਲ। ਸੋ ਸਰ, ਜਿਵੇਂ ਆਪਾਂ ਗੱਲ ਕਰਦੇ ਹਾਂ, ਇੱਕ ਛੋਟਾ ਬੱਚਾ ਹੈਗਾ, ਛੋਟੇ ਬੱਚੇ ਨੂੰ ਪਾਲਣਾ, ਕਿਉਂਕਿ ਉਹਨੂੰ ਆਪਣਾ ਬੈਕਗਰਾਉਂਡ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਉਹ ਸੌਖੀ ਗੱਲ ਆ। ਬਟ ਕੋਈ ਅਜਿਹਾ ਬੱਚਾ ਜਿਹਦੀ ਕੋਈ 7-8 ਸਾਲ ਉਮਰ ਹੈ, ਜਾਂ 9-10 ਸਾਲ ਦਾ ਬੱਚਾ ਅਗਰ ਕੋਈ ਤੁਹਾਡੇ ਕੋਲ ਆਉਂਦਾ ਹੈਗਾ, ਕੀ ਮੁਸ਼ਕਿਲਾਂ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਨੇ? ਕਿਉਂਕਿ ਮੈਨੂੰ ਲੱਗਦਾ ਕਿ ਇੱਕ ਛੋਟੇ ਬੱਚੇ ਨੂੰ ਜਿਹਨੂੰ ਕੁਛ ਨਹੀਂ ਪਤਾ ਹੈਗਾ ਆਪਣੇ ਬੈਕਗਰਾਉਂਡ ਬਾਰੇ, ਉਹਨਾਂ ਨੂੰ ਪਾਲਣਾ ਔਰ ਉਹਨਾਂ ਨੂੰ ਇੱਕ ਜਗ੍ਹਾ 'ਤੇ ਰੱਖਣਾ ਸੌਖਾ ਕੰਮ ਹੈ। ਬਟ ਥੋੜ੍ਹੇ ਵੱਡੇ ਬੱਚੇ, ਕਿਉਂਕਿ ਉਹਨਾਂ ਦਾ ਸੁਭਾਅ ਬਣ ਜਾਂਦਾ, ਜਾਂ ਕਈਆਂ ਨੂੰ ਆਪਣੀ ਫੈਮਿਲੀ ਬਾਰੇ ਵੀ ਬੈਕਗਰਾਉਂਡ ਪਤਾ ਹੁੰਦਾ, ਸੋ ਇੱਦਾਂ ਤੁਹਾਨੂੰ ਕੀ ਮੁਸ਼ਕਿਲਾਂ ਕਦੇ ਕਿੱਦਾਂ ਦੀਆਂ ਮੁਸ਼ਕਿਲਾਂ ਆਉਂਦੀਆਂ ਨੇ? ਉਹ ਥੋੜ੍ਹਾ ਜਿਹਾ ਐਡਜਸਟ ਹੋਣ ਨੂੰ ਟਾਈਮ ਲੱਗਦਾ, 2-3 ਮਹੀਨੇ ਲੱਗ ਜਾਂਦੇ ਜੀ ਜੀ। ਲੇਕਿਨ ਉਹ ਬੱਚੇ ਨੂੰ ਫਿਰ ਜੇ ਅਸੀਂ ਉਸ ਕੁਐਸਚਨ ਲਗਾ ਲੈਂਦੇ ਵੀ ਤੂੰ ਪੜ੍ਹਨਾ ਹੀ ਹੈ, ਪੜ੍ਹ ਕੇ ਕੁਛ ਬਣਨਾ ਹੈਗਾ ਜੀ, ਬਣ ਕੇ ਫਿਰ ਤੂੰ ਆਪਣੇ ਜਿਹੜੇ ਤੇਰੇ ਰਿਲੇਟਿਵ ਹੈਗੇ ਜਾਂ ਕੋਈ ਤੇਰਾ ਜੋਨ ਹੈ, ਤੂੰ ਉਹਨੂੰ ਜਾ ਕੇ ਦਿਖਾ ਵੀ ਮੈਂ ਉੱਥੇ ਪੜ੍ਹ ਕੇ ਆਇਆ, ਮੈਂ ਆਹ ਬਣ ਕੇ ਆਇਆ ਜੀ। ਬੱਚਾ ਸਭ ਹੌਲੀ ਹੌਲੀ ਸੈਟ ਸਿੱਖਦਾ ਹੈ। ਔਰ ਇਹਨਾਂ ਦੇ ਕੁਛ ਬੱਚਿਆਂ ਦੇ ਕੋਈ ਰਿਸ਼ਤੇਦਾਰ ਵੀ ਉਹਨਾਂ ਨੂੰ ਮਿਲਣ ਵਾਸਤੇ ਆਉਂਦੇ ਨੇ, ਜਾਂ ਕਿਸ ਤਰੀਕੇ ਨਾਲ? ਹਾਂਜੀ, ਸਾਲ 'ਚ ਇੱਕ ਵਾਰੀ, ਕਈ ਤਾਂ ਨਹੀਂ ਆਉਂਦੇ, ਕਈ ਤਾਂ ਅਸੀਂ ਬੜਾ ਜ਼ੋਰ ਪਾਉਂਦੇ ਵੀ ਤੁਸੀਂ ਆ ਜਾਓ ਇੱਕ ਵਾਰੀ, ਇਹਨਾਂ ਨੂੰ ਮਿਲ ਜਾਓ ਜਾਂ ਇਹਨਾਂ ਨੂੰ ਆਪਣਾ ਘਰ ਦਿਖਾ ਦਿਓ ਵੀ ਸਾਡੇ ਆ ਜਾ ਰਹੇ। ਕਈ ਨਹੀਂ ਆਉਂਦੇ, ਕਈ ਇਗਨੋਰ ਕਰ ਜਾਂਦੇ ਵੀ ਨਹੀਂ ਸਾਡੇ ਕੋਲ ਕਿਰਾਇਆ ਨਹੀਂ ਹੈ, ਸਾਡੇ ਕੋਲ ਟਾਈਮ ਨਹੀਂ ਹੈ। ਅਕਸਰ ਸਰ ਜਿਵੇਂ ਆਪਾਂ ਦੇਖਦੇ ਹਾਂ, ਮੈਂ ਬੜੇ ਨਿਊਜ਼ ਆਰਟੀਕਲਸ ਵੀ ਪੜ੍ਹੇ ਸੀਗੇ ਕਿ ਬੱਚਿਆਂ ਨੂੰ ਇਹ ਹੁੰਦੇ ਨੇ, ਕਈ ਬੱਚੇ ਪੁੱਛਦੇ ਨੇ ਕਿ ਸਾਡਾ ਬੈਕਗਰਾਊਂਡ ਕੀ ਹੈ ਇਸ ਤਰੀਕੇ ਨਾਲ, ਤੁਹਾਡੇ ਨਾਲ ਕਦੇ ਹੋਇਆ ਕਿ ਬੱਚੇ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹੋਣ, ਜਾਂ ਬੱਚਿਆਂ ਦੇ ਮਨ 'ਚ ਇੱਦਾਂ ਦੀ ਕੋਈ ਫੀਲਿੰਗਸ ਆਉਂਦੀਆਂ ਨੇ? ਕਿਉਂਕਿ ਬੱਚੇ ਬੜੇ ਮਾਸੂਮ ਹੁੰਦੇ ਨੇ, ਇੱਕ ਅਫੈਕਸ਼ਨ ਅਤੇ ਲਵ ਉਹ ਡਿਮਾਂਡ ਕਰਦੇ ਨੇ, ਸੋ ਇੱਦਾਂ ਦਾ ਕਦੇ ਕੁਛ ਹੋਇਆ ਹੈਗਾ ਕਿ ਬੱਚਿਆਂ ਦੇ ਮਨ 'ਚ ਇਹ ਸਵਾਲ ਆਏ ਹੋਣ ਤੁਹਾਨੂੰ ਕੋਈ? ਨਹੀਂ, ਬੱਚੇ ਜਦੋਂ ਅਸੀਂ ਬੈਠਦੇ ਹਾਂ, ਮੈਂ ਤਕਰੀਬਨ ਬੱਚਿਆਂ ਕੋਲ ਦੂਸਰੇ ਚੀਜ਼ ਦੇ ਵਾਸਤੇ ਮੈਂ ਗਰੁੱਪ 'ਚ ਬੈਠ ਜਾਂਦਾ, ਅਸੀਂ ਗੱਲਾਂ ਕਰਦੇ ਰਹਿੰਦੇ, ਕੋਈ ਵਾਰੀ ਫੈਮਿਲੀ ਦੀ ਗੱਲਾਂ ਕਰ ਦਿੰਦੇ ਹਾਂ, ਲੇਕਿਨ ਜ਼ਿਆਦਾਤਰ ਉਹਨਾਂ ਨੂੰ ਇਹ ਨਹੀਂ ਹੁੰਦਾ, ਉਹਨਾਂ ਨੂੰ ਇਹ ਹੁੰਦਾ ਵੀ ਨਹੀਂ ਇਹ ਸਾਡਾ ਘਰ, ਇਹ ਸਾਡਾ ਘਰ ਹੈਗਾ, ਅਸੀਂ ਇੱਥੇ ਰਹਿਣਾ, ਅਸੀਂ ਕੁਛ ਬਣਨਾ ਹੈਗਾ। ਮਤਲਬ ਜਿਹੜੀ ਉਹ ਡਿਮਾਂਡ ਕਰਦੇ ਕੋਈ ਚੀਜ਼ ਚਾਹੀਦੀ, ਇਹ ਨਹੀਂ ਕਹਿੰਦੇ ਵੀ ਸਾਡੇ ਫਲਾਣੇ ਨੂੰ ਕਹਿ ਦਿਓ, ਉਹ ਨਹੀਂ ਕਹਿੰਦੇ ਮੈਨੂੰ ਪਾਪਾ ਤੁਸੀਂ ਲਿਆ ਕੇ, ਪਾਪਾ ਤੁਸੀਂ ਲਿਆ ਕੇ। ਬਿਲਕੁਲ। ਸੋ ਇਹ ਸਰ, ਜਿੰਨੀ ਆਪਾਂ ਓਵਰਆਲ ਜਿਵੇਂ ਆਪਣਾ ਜੋ ਵੀ ਆਫਨੇਜ ਚੱਲ ਰਿਹਾ ਹੈਗਾ, ਹੈ ਨਾ, ਸੋ ਇਹਦੀ ਓਵਰਆਲ ਸਾਰੀ ਫੰਡਿੰਗ ਤੁਸੀਂ ਪਬਲਿਕ ਫੰਡਿੰਗ ਦੇ ਬੇਸਿਸ ਤੇ ਹੀ ਚਲਾਉਂਦੇ ਹੋ? ਸਾਰੀ ਪਬਲਿਕ ਜੀ। ਔਰ ਅਗਰ ਜਿਵੇਂ ਆਪਾਂ ਨੂੰ ਜੋ ਦਰਸ਼ਕ ਦੇਖ ਰਹੇ ਨੇ, ਅਗਰ ਇਹਨਾਂ 'ਚੋਂ ਕੋਈ ਤੁਹਾਡੀ ਮਦਦ ਕਰਨਾ ਚਾਹੇ, ਸੋ ਆਪਾਂ ਕਿਸ ਤਰੀਕੇ ਨਾਲ ਤੁਹਾਡੇ ਨਾਲ ਅਪਰੋਚ ਕਰ ਸਕਦੇ ਨੇ ਉਹ? ਨਹੀਂ, ਮੈਂ ਤਾਂ ਸਭ ਤੋਂ ਮੇਰੀ ਤਾਂ ਸਾਰੀ ਪਬਲਿਕ ਨੂੰ ਇਹ ਰਿਕੁਐਸਟ ਹੈ ਵੀ ਮੈਂ ਇਕੱਲਾ ਨਹੀਂ ਚਲਾ ਰਿਹਾ, ਆਪਾਂ ਸਾਰੇ ਰਲ ਮਿਲ ਕੇ ਚਲਾ ਰਹੇ ਹਾਂ। ਹਾਲਾਂਕਿ ਜਿੰਨੇ ਜ਼ਿਆਦਾ ਆਪਾਂ ਨਾਲ ਜੁੜਾਂਗੇ, ਉਨਾ ਅਸੀਂ ਇਹਨਾਂ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਸਕਦੇ, ਚੰਗੀ ਐਜੂਕੇਸ਼ਨ ਦੇ ਸਕਦੇ, ਹਾਇਰ ਐਜੂਕੇਸ਼ਨ ਦੇ ਸਕਦੇ ਵਧੀਆ। ਅਤੇ ਮੈਂ ਤਾਂ ਇਹ ਕਹਿੰਦਾ ਵੀ ਪਬਲਿਕ ਸਾਰੀ ਨਾਲ ਜੁੜੇ, ਅਤੇ ਜਿਸ ਤਰ੍ਹਾਂ ਵੀ ਕੋਈ ਫੰਡਿੰਗ ਕਰਨਾ ਚਾਹੁੰਦਾ, ਚਾਹੇ ਕੈਸ਼ 'ਚ ਹੈ, ਚਾਹੇ ਕਾਇੰਡ 'ਚ ਹੈ, ਚਾਹੇ ਬੈਂਕ ਦੇ ਥਰੂ ਹੈ, ਜਿਸ ਤਰ੍ਹਾਂ ਵੀ ਮਰਜ਼ੀ ਉਹ ਕਰ ਸਕਦੇ। ਸੋ ਸਰ, ਤੁਸੀਂ ਦੱਸਿਆ ਕਿ ਕਾਫੀ ਸਾਲ ਹੋ ਗਏ ਨੇ ਤੁਹਾਨੂੰ ਔਰਫਨੇਜ ਚਲਾਉਂਦੇ ਹੋਏ, ਹੈ ਨਾ, ਐਂਡ ਮੈਂ ਵੀ ਜਦੋਂ ਆਈ ਇੱਥੇ, ਕਾਫੀ ਬੱਚਿਆਂ ਨੂੰ ਮੈਂ ਮਿਲੀ, ਕਾਫੀ ਚੀਜ਼ਾਂ ਮੈਂ ਇੱਥੇ ਦੇਖੀਆਂ। ਕਦੇ ਤੁਹਾਡੇ ਮਨ 'ਚ ਇੱਦਾਂ ਦਾ ਖਿਆਲ ਆਇਆ ਹੋਵੇ ਕਿ ਕਦੇ ਇਨਸਾਨ ਥੱਕਿਆ ਹੋਇਆ ਮਹਿਸੂਸ ਕਰਦਾ ਕਿ ਨਹੀਂ ਬਹੁਤ ਵੱਡਾ ਇੱਕ ਰਿਸਪੋਂਸਿਬਿਲਿਟੀ ਹੈ, ਜਾਂ ਕਦੇ ਲੱਗਿਆ ਹੋਵੇ ਕਿ ਬਹੁਤ ਵੱਡੀ ਜ਼ਿੰਮੇਵਾਰੀ ਲੈ ਲਈ ਹੈਗੀ, ਕਦੇ ਮਨ 'ਚ ਇੱਦਾਂ ਦੇ ਵਿਚਾਰ ਆਏ ਨੇ ਤੁਹਾਡੇ? ਨਹੀਂ, ਇੱਦਾਂ ਕੁਛ ਨਹੀਂ ਆਇਆ। ਮੈਨੂੰ ਜਦੋਂ ਮੈਂ ਦਿਨ 'ਚ ਸਵੇਰੇ ਆਉਂਦਾ ਚਾਹ ਰਿਹਾ, ਮੈਂ ਹਮੇਸ਼ਾ ਦਾ ਨਹੀਂ, ਮੈਂ ਆਹ ਵੀ ਕਰ ਦਿੰਦਾ ਵੀ ਕਰਦਾ ਜੀ, ਕਿਉਂਕਿ ਇਹ ਦੇਖੋ ਜੇ ਹੁਣ ਰੱਬ ਨੇ ਮੈਨੂੰ ਇਹਨਾਂ ਦਾ ਸਹਾਰਾ ਬਣਾਇਆ ਜੀ, ਮੈਂ ਪਿੱਛੇ ਹੋ ਜਾਂ, ਇਹ ਕਿੱਥੇ ਜਾਣਗੇ? ਬਿਲਕੁਲ ਸਰ। ਅੱਜ ਇਹਨਾਂ ਦੇ ਇਹਨਾਂ ਨੂੰ ਮੇਰੇ ਪ੍ਰਤੀ ਵਿਸ਼ਵਾਸ ਹੈ, ਵਿਸ਼ਵਾਸ ਹੈ ਇਹਨਾਂ ਨੂੰ ਇਹ ਵੀ ਹਾਂ ਸਾਡਾ ਕੋਈ ਵਾਲੀ ਵਾਰਸ ਹੈਗਾ, ਅਤੇ ਜੇ ਮੈਂ ਪਿੱਛੇ ਹਟ ਜਾਵਾਂਗਾ ਫਿਰ ਤਾਂ ਵਿਸ਼ਵਾਸ ਟੁੱਟ ਜਾਏਗਾ, ਮੈਂ ਨਹੀਂ ਚਾਹੁੰਦਾ ਮੇਰੀ ਧੀਆਂ ਦਾ ਵਿਸ਼ਵਾਸ ਟੁੱਟ ਜਾਵੇ। ਬਿਲਕੁਲ ਬਿਲਕੁਲ ਸਰ। ਔਰ ਸਰ, ਜਿਵੇਂ ਗਰਲਸ ਔਫਨੇਜ ਹੈ ਨਾ, ਜ਼ਿਆਦਾਤਰ ਸਾਰੀਆਂ ਆਪਣੇ ਕੋਲ ਇੱਥੇ ਲੜਕੀਆਂ ਹੀ, ਗਰਲਸ ਦਾ ਹੀ ਔਫਨੇਜ ਆ, ਸੋ ਲੜਕੀਆਂ ਦੀ ਹੋਰ ਵੀ ਕਾਫੀ ਆਪਾਂ ਨੂੰ ਜਿਵੇਂ ਕਈ ਵਾਰ ਜਿਵੇਂ ਉਹਨਾਂ ਨੂੰ ਗਾਈਡ ਕਰਨਾ ਪੈਂਦਾ ਕੁਝ ਚੀਜ਼ਾਂ ਬਾਰੇ, ਹੈ ਨਾ, ਜਿਵੇਂ ਆਪਾਂ ਪੀਰੀਅਡਸ ਦੀ ਗੱਲ ਕਰਦੇ ਹਾਂ ਜਾਂ ਹੋਰ ਕਾਉਂਸਲਿੰਗ ਸੈਸ਼ਨ, ਫਿਰ ਉਹਨਾਂ ਦਾ ਕੁਝ ਖਾਸ ਆਪਾਂ ਅਰੇਂਜਮੈਂਟ ਕਰਦੇ ਹੈਗੇ ਹਾਂ? ਕੋਈ ਉਹਨਾਂ ਨੂੰ ਸੈਸ਼ਨਸ ਵਗੈਰਾ ਇੱਦਾਂ ਦੇ ਕੋਈ ਦਿੱਤੇ ਜਾਂਦੇ ਨੇ
ਪਹਿਲਾਂ ਜੀ ਕਾਉਂਸਲਿੰਗ ਵਾਲਾ ਵਾਸਤੇ ਸਾਡੇ ਕੋਲ ਆਉਂਦੇ ਰਹਿੰਦੇ ਨੇ ਜੀ ਜੀ ਡਾਕਟਰਸ ਵੀ ਆਉਂਦੇ ਨੇ ਕਾਉਂਸਲਰਸ ਵੀ ਆਉਂਦੇ ਨੇ ਪਰ ਸਾਰੇ ਜਿਹੜੇ ਹੈ ਉਹ ਇੱਕ ਤਰ੍ਹਾਂ ਫ੍ਰੀ ਉਹਨਾਂ ਨੂੰ ਕੋਈ ਸਾਡੇ ਤੋਂ ਕੁਛ ਨਹੀਂ ਕਰਦੇ ਚਾਰਜ ਨਹੀਂ ਕਰਦੇ ਸਾਰਾ ਫ੍ਰੀ ਕਰਦੇ ਮਤਲਬ ਜਿੱਦਾਂ ਦੇ ਵੀ ਅਗਰ ਕੋਈ ਸੈਸ਼ਨਸ ਇੱਥੇ ਦੇਣਾ ਚਾਹਵੇ ਬੱਚਿਆਂ ਨੂੰ ਗਾਈਡ ਕਰਨਾ ਚਾਹਵੇ ਉਹ ਆ ਸਕਦੇ ਨੇ ਸਰ ਥੈਂਕ ਯੂ ਸੋ ਮੱਚ ਸਰ ਇਹੀ ਸਾਡੇ ਸਵਾਲ ਸੀਗੇ ਔਰ ਮੈਂ ਤਾਂ ਇਹੀ ਕਹਾਂਗੀ ਕਿਉਂਕਿ ਮੈਂ ਇੱਥੇ ਵਿਜ਼ਿਟ ਕੀਤਾ ਪਰਸਨਲੀ ਔਰ ਬੜੇ ਇਮੋਸ਼ਨਸ ਕੱਲ ਮੈਂ ਫੀਲ ਕੀਤੇ ਹੈ ਔਰ ਬਹੁਤ ਸਰ ਮੈਨੂੰ ਚੰਗਾ ਲੱਗਿਆ ਹੈਗਾ ਔਰ ਵਾਹਿਗੁਰੂ ਦੀ ਮਿਹਰ ਹੈ ਤੁਹਾਡੇ 'ਤੇ ਔਰ ਸਰ ਤੁਸੀਂ ਬਹੁਤ ਵਧੀਆ ਇਹ ਕੰਮ ਕਰ ਰਹੇ ਹੋ ਮਤਲਬ ਇਨਸਾਨ ਨੂੰ ਬਹੁਤ ਹੌਸਲਾ ਚਾਹੀਦਾ ਇਨਸਾਨ ਸਿਰਫ ਅਕਸਰ ਆਪਾਂ ਆਪਦੇ ਪਰਿਵਾਰਾਂ ਬਾਰੇ ਹੀ ਸੋਚਦੇ ਹਾਂ ਔਰ ਤੁਸੀਂ ਇੰਨੀ ਵੱਡੀ ਰਿਸਪੋਂਸੀਬਿਲਿਟੀ ਇੰਨੇ ਬੱਚੇ ਨੇ ਤੁਹਾਡਾ ਪਰਿਵਾਰ ਐਡਾ ਵੱਡਾ ਹੈਗਾ ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਲੋਕ ਦਰਸ਼ਕ ਇਹ ਦੇਖ ਰਹੇ ਨੇ ਕਿ ਤੁਹਾਨੂੰ ਅਗਰ ਕਦੇ ਮੌਕਾ ਮਿਲਦਾ ਹੈ ਸੋ ਇਸ ਜਗ੍ਹਾ 'ਤੇ ਤੁਸੀਂ ਜ਼ਰੂਰ ਆ ਕੇ ਵਿਜ਼ਿਟ ਕਰਨਾ ਹੈ ਜੋ ਮਦਦ ਕਰ ਸਕਦੇ ਉਹ ਮਦਦ ਵੀ ਕਰਿਓ ਔਰ ਬੱਚਿਆਂ ਨਾਲ ਜ਼ਰੂਰ ਥੋੜ੍ਹਾ ਟਾਈਮ ਸਪੈਂਡ ਕਰਕੇ ਜਾਓ ਬਿਕੋਜ਼ ਮੈਨੂੰ ਲੱਗਦਾ ਹੈ ਕਿ ਜੋ ਸਰ ਨੇ ਰਿਸਪੋਂਸੀਬਿਲਿਟੀ ਲਈ ਹੈ ਉਹ ਇੱਕ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈ ਔਰ ਉਹ ਬਹੁਤ ਬਾਖੂਬੀ ਇਸ ਚੀਜ਼ ਨੂੰ ਨਿਭਾ ਰਹੇ ਨੇ ਸੋ ਸਰ ਤੁਹਾਨੂੰ ਦੁਆਵਾਂ ਸਾਡੀਆਂ ਅਤੇ ਦਿਨ ਦੁੱਗਣੀ ਰਾਤ ਚੌਗਣੀ ਆਪਣੀ ਇਹ ਜਗ੍ਹਾ ਆਪਣਾ ਇਹ ਪਰਿਵਾਰ ਤੁਹਾਡਾ ਹੋਰ ਵੱਡਾ ਹੁੰਦਾ ਰਹੇ ਸੋ ਸਰ ਤੁਹਾਡੀ ਇਸੇ ਤਰੀਕੇ ਨਾਲ ਸਭ ਮਿਲ ਜੁਲ ਕੇ ਆਪਾਂ ਇਹਨੂੰ ਅੱਗੇ ਹੋਰ ਲੈ ਕੇ ਜਾ ਸਕਦੇ ਹਾਂ ਸੋ ਸਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਲਈ ਮੇਰੀ ਸਾਰੇ ਅੱਗੇ ਬੇਨਤੀ ਹੈ ਕਿ ਤੁਸੀਂ ਖੁਦ ਇੱਥੇ ਆ ਕੇ ਵਿਜ਼ਿਟ ਕਰਕੇ ਜਾਓ ਅਤੇ ਵੇਖੋ ਕਿ ਇਹ ਸੰਸਥਾ ਕਿਸ ਤਰ੍ਹਾਂ ਚੱਲ ਰਹੀ ਹੈ ਘਰ ਕਿਸ ਤਰ੍ਹਾਂ ਚੱਲ ਰਿਹਾ ਹੈਗਾ ਅਤੇ ਬੱਚਿਆਂ ਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ ਅਤੇ ਉਹਦੇ ਵਾਸਤੇ ਮੈਂ ਤੁਹਾਨੂੰ ਐਡਰੈਸ ਦਿੰਦਾ ਜੋਤੀ ਸਰੂਪ ਕੰਨੇ ਆਸਰਾ ਅਜੀਤ ਇਨਕਲੇਵ ਰੰਧਾਵਾ ਰੋਡ ਖਰੜ ਜ਼ਿਲ੍ਹਾ ਮੋਹਾਲੀ ਅਤੇ ਮੇਰਾ ਕੰਟੈਕਟ ਨੰਬਰ ਹੈਗਾ 9815610209 98156510209 ਧੰਨਵਾਦ